क्वेश्चन नंबर 13, इफ चेंज इन करंट ऑफ 0.01 एम्पीयर इन वन कॉइल प्रोड्यूसेस अ चेंज इन मैग्नेटिक फ्लक्स ऑफ 1.2 इनटू 10^-2 वेबर इन द अदर कॉइल फाइंड द म्यूचुअल इंडक्टेंस। हुण याद आना चाहिए क्वेश्चन नंबर 13 च कि वन कॉइल का करंट अगर चेंज होए तो दूसरी कॉइल च फ्लक्स चेंज होता है ना, म्यूचुअल इंडक्टेंस वाला। तो सानू आप बता दो जिथे दो कॉइल्स आ रही है, एक प्राइमरी है एक सेकेंडरी। हुण इह आ जिहड़ा फार्मूला इह कहिंदा प्राइमरी का करंट सेकेंडरी का फ्लक्स पैदा करेगा, पर इहदे च जे चेंज वर्ड यूज कीता कोई गल नहीं। तो आपां की कर सकते हैं कि अगर इहदे च चेंज आएगी तां इहदे च भी चेंज आएगी, इदां भी लिख सकते। तो क्वेश्चन नंबर 13 च चेंज इन फ्लक्स दिता हुआ 1.2 इनटू 10^-2 और चेंज इन करंट दिता हुआ 0.0 का। तो ये हेनरी आंसर है। क्वेश्चन नंबर 14 देखो बेटा, आ दो कॉइल्स है, आ जिहड़िया दो कॉइल्स है इन्हां दी अपनी एक तां सेल्फ इंडक्टेंस है, दूसरा हम इतने फिर द्वारा कॉफिशियंट ऑफ कपलिंग आ गया। एम की वैल्यू की है, तो इतने लिख लेना कि L1 L2 की है सेल्फ इंडक्टेंस ऑफ इंडिविजुअल कॉइल्स, के की है थे कोफिशिएंट ऑफ कपलिंग। कोफिशिएंट ऑफ कपलिंग डिक्रीजेस, के घटता है। डिस्टेंस दे इंक्रीज करने नाल के घटेगा और के दे घटने नाल एम घटेगा।
ਜੇ ਨੇੜੇ ਆਉਂਦੀਆਂ ਤਾਂ ਕੇ ਵੱਧ ਜਾਣਾ ਸੀ, ਐਮ ਵੀ ਵੱਧ ਜਾਣੀ ਸੀ। ਬੀ ਨੰਬਰ ਆਫ ਟਰਨਸ ਇਨ ਈਚ ਕੋਇਲ ਇਜ਼ ਡਿਕਰੀਜ਼ਡ, ਤਾਂ ਲਿਖੋ ਵਿਦ ਦ ਡਿਕਰੀਜ਼ ਇਨ ਨੰਬਰ ਆਫ ਟਰਨਸ ਇਨ ਈਚ ਕੋਇਲ ਬੋਥ ਐਲ ਵਨ ਐਂਡ ਐਲ ਟੂ ਵਿਲ ਡਿਕਰੀਜ਼। ਨੰਬਰ ਆਫ ਟਰਨਸ ਕੋਇਲ ਦੀ ਘਟਣ ਨਾਲ ਉਹਦੀ ਸੈਲਫ ਇੰਡਕਟੈਂਸ ਘਟ ਜਾਂਦੀ ਹੈ, ਐਲ ਵਨ ਐਲ ਟੂ ਘਟ ਜਾਣਗੇ, ਤੇ ਜੇ ਐਲ ਵਨ ਐਲ ਟੂ ਘਟ ਗਏ ਤਾਂ ਐਮ ਵੀ ਘਟ ਗਿਆ ਡਾਇਰੈਕਟਲੀ ਪ੍ਰੋਪੋਰਸ਼ਨਲ। ਔਰ ਸੀ ਹੁਣ ਤੀਸਰੇ ਕਹਿੰਦਾ ਇਹ ਥਿਨ ਆਇਰਨ ਸ਼ੀਟ ਇਜ਼ ਪਲੇਸ ਬਿਟਵੀਨ ਦ ਟੂ ਕੋਇਲਸ। ਲੋ ਆਇਰਨ ਮਤਲਬ ਫੈਰੋਮੈਗਨੈਟਿਕ ਸਬਸਟੈਂਸ, ਫੈਰੋਮੈਗਨੈਟਿਕ ਸਬਸਟੈਂਸ ਦੇ ਇਨਸਰਟ ਕਰਨ ਦੇ ਨਾਲ ਸੈਲਫ ਇੰਡਕਟੈਂਸ ਵੀ ਵੱਧਦੀ ਹੈ ਤੇ ਮਿਊਚੁਅਲ ਇੰਡਕਟੈਂਸ ਵੀ ਵੱਧਦੀ ਹੈ। ਤੋ ਲਿਖ ਲਓ ਵਿਦ ਦ ਇਨਸਰਸ਼ਨ ਆਫ ਆਇਰਨ ਸ਼ੀਟ ਬਿਟਵੀਨ ਦ ਟੂ ਕੋਇਲਸ with the insertion of iron sheet between the two coils m will increase, hai na m increase hai। ਕੁਐਸਚਨ ਨੰਬਰ 15 ਤੇ ਕੁਐਸਚਨ ਨੰਬਰ 15 ਵੱਲ ਧਿਆਨ ਦਿਓ। ਇੱਕ ਸਟੈਪ ਡਾਊਨ ਟ੍ਰਾਂਸਫਾਰਮਰ ਹੈ ਨਾ, ਉਹਨੂੰ ਇਨਪੁਟ ਪਾਵਰ ਮਿਲ ਰਹੀ ਹੈ ਕਿੰਨੇ ਵੋਲਟ ਤੇ, 2300 ਵੋਲਟ ਇਨਪੁਟ ਪਾਵਰ ਮਿਲ ਰਹੀ ਹੈ ਤੇ 2300 ਵੋਲਟ 2300 ਵੋਲਟ ਕੀ ਹੈ ਇਨਪੁਟ, ਹਾਂ ਈਪੀ। ਔਰ ਨੰਬਰ ਆਫ ਟਰਨਸ ਇਨਪੁਟ ਦੀਆਂ ਐਨਪੀ ਕੀ ਹੈ 4000। ਤੋਂ ਕਹਿੰਦਾ ਨੰਬਰ ਆਫ ਟਰਨਸ ਇਨ ਸੈਕੰਡਰੀ ਕਿੰਨੀਆਂ ਹੋਣਗੀਆਂ, ਅਗਰ ਆਉਟਪੁੱਟ ਪਾਵਰ ਮਿਲ ਰਹੀ ਹੈ 230 ਵੋਲਟ ਤੇ, ਇਹ ਆਉਟਪੁੱਟ ਵੋਲਟੇਜ ਤਾਂ ਹੁਣ ਸਾਨੂੰ ਪਤਾ ਵਾ ਈਐਸ ਓਵਰ ਈਪੀ ਐਨਐਸ ਓਵਰ ਐਨਪੀ ਹੁੰਦੀ ਹੈ, ਐਨਐਸ ਕੱਢ ਲਓ ਇਹਨੂੰ ਨੰਬਰ 16 ਵੀ ਸੇਮ ਹੀ ਹੈ। ਦੇਖੋ ਹੁਣ ਇਹਦੇ ਚ ਕੀ ਦਿੱਤਾ ਉਹਨੇ
1 किलोवाट पावर इज सप्लाइड, तो इधर मतलब एक इनपुट पावर होगी 1 किलोवाट मतलब 1000 वाट, तो 200 टर्न प्राइमरी, तो एमपी होगी 200, करंट है आईबी 0.5 एम्पीयर, 10 सेकेंडरी गिव्स 200 वोल्ट, ईएस आ गई 200 वोल्ट, नंबर ऑफ टर्न्स इन सेकेंडरी एनएस कर दो, फार्मूला आ गया मैंने हाँ, पर इन्हें लगान तो कहना इधर देखो पीआई इज इक्वल टू एनपीआईपी ये लगा के कहना तो सॉरी एनपी करता है ईपीआईपी इनपुट पावर इनपुट वोल्टेज इनपुट करंट के प्रोडक्ट के बराबर है, तो पहला ईपी कर लो 1000 ओवर 0.5 लो 2000 ओवर मतलब 15 और 16 इंच की फर्क है, 15 इंच थानू ईपी और ईएस डायरेक्टली देते सी बट 16th तो कट करना पड़ा साथ में भी है ना साथ में पीआई देते से तो रिलेट करना सिक्कल हो बस जेड़ा 17th है ये भी ये इधर नाल दा कितना हो गया बिल्कुल आप आ देखो पीछे 8 वाला है ना ये आप कर लो 17 वाला सिर्फ 8 क्वेश्चन थे बिल्कुल पैक हो सो हम देखो हाँ टेस्ट इतने तक की आना एक चो एसी काट देना एसी जनरेटर तो वो छाड़ के बाकी सारा टेस्ट किया देखो उन दिनों से काम करते हैं यहाँ अल्टरनेटिंग करंट दी और दूसरे पास से लेते हैं अल्टरनेटिंग ईएमएफ या अल्टरनेटिंग वोल्टेज या अल्टरनेटिंग पोटेंशियल डिफरेंस क्योंकि एसी जनरेटर करने नाल सी एक गल डिस्कस की थी सी कि जेड़ा अल्टरनेटिंग करंट है या अल्टरनेटिंग वोल्टेज है तो इधर जेड़ी बेसिक शेप है वो साइन कर्व की तरह ठीक है इस करके जब हम उसी अल्टरनेटिंग करंट की गल करनी है ਜਦੋਂ ਅਸੀਂ ਆਲਟਰਨੇਟਿੰਗ ਵੋਲਟੇਜ ਦੀ ਗੱਲ ਕਰਨੀ ਹੈ ਆ ਇਹਦੀ ਬੇਸਿਕ ਫਾਰਮ ਹੈ ਲਿਖਣ
इस फॉर्म ਦੇ ਵਿੱਚ ਬੇਟਾ ਆ ਜਿਹੜੀ ਲੈਫਟ ਸਾਈਡ ਤੇ ਲਿਖੀਆਂ ਟਰਮਸ ਹੈ ਇਹਨਾਂ ਨੂੰ ਅਸੀਂ ਕਹਿੰਦੇ ਹਾਂ ਇਨਸਟੈਂਟੇਨੀਅਸ ਵੈਲਿਊ। ਇਹ ਆਲਟਰਨੇਟਿੰਗ ਕਰੰਟ ਦੀ ਕਿਸ ਟਾਈਮ ਦੀ ਵੈਲਿਊ ਹੈ ਟੀ ਟਾਈਮ ਦੀ, ਜਿਸ ਟਾਈਮ ਦੀ ਵੈਲਿਊ ਪੁੱਟ ਕਰੋਗੇ ਉਸ ਟਾਈਮ ਦੀ ਵੈਲਿਊ, ਇੱਦਾਂ ਹੀ ਅੰਦਰ। ਅੱਛਾ, ਔਰ ਆ ਹੈ ਪੀਕ ਵੈਲਿਊ ਔਰ ਐਂਪਲੀਟਿਊਡ। ਜਿਹੜੀ ਪੀਕ ਵੈਲਿਊ ਹੈ ਜਾਂ ਐਂਪਲੀਟਿਊਡ ਜਿਹਨੂੰ ਕਹਿੰਦੇ ਆ, ਉਹ ਗਿਵਨ ਵੋਲਟੇਜ ਜਾਂ ਗਿਵਨ ਕਰੰਟ ਲਈ ਫਿਕਸ ਹੈ, ਕਾਂਸਟੈਂਟ ਹੈ, ਉਹ ਨਹੀਂ ਬਦਲਦਾ। ਤੋ ਜਿਹੜਾ ਆਲਟਰਨੇਟਿੰਗ ਕਰੰਟ ਅਸੀਂ ਡਿਸਕਸ ਕਰ ਰਹੇ ਹਾਂ ਉਹਦੀ ਪੀਕ ਵੈਲਿਊ ਕਾਂਸਟੈਂਟ ਹੁੰਦੀ, ਪਰ ਉਹਦੀ ਇੰਸਟੈਂਟੇਨੀਅਸ ਵੈਲਿਊ ਲਗਾਤਾਰ ਬਦਲਦੀ ਜਾਂਦੀ ਹੈ। ਸਮਝ ਗਏ? ਤੇ ਆ ਜਿਹੜੀ ਟਰਮ ਹੈ ਬਾਈ ਚਾਂਸ ਦੋਨੋਂ ਕੀ ਹੈ, ਸਾਈਨ ਕੋਸਾਈਨ ਕੋਸਾਈਨ ਟੈਨ, ਇਹ ਕਿਹਦਾ ਲਿਆ ਜਾਂਦਾ, ਇਹ ਐਂਗਲ ਦਾ, ਮੈਥ ਚੋਂ ਉਹਨੂੰ ਐਂਗਲ ਕਹਿੰਦੇ ਆ। ਪਰ ਜਦੋਂ ਅਸੀਂ ਮੈਥ ਨੂੰ ਛੱਡ ਕੇ ਫਿਜ਼ਿਕਸ ਆ ਗਏ ਤਾਂ ਫਿਜ਼ਿਕਸ ਦੇ ਵਿੱਚ ਪੁੱਤ ਜਿਹੜਾ ਐਂਗਲ ਹੈ ਉਹਦੇ ਨਾਮ ਅਲੱਗ ਅਲੱਗ ਬਦਲ ਕੇ ਬੋਲੇ ਜਾਂਦੇ ਆ ਸਿਚੁਏਸ਼ਨ 'ਚ, ਹੈਗਾ ਐਂਗਲ ਹੀ ਆ ਉਹ। ਜਿੱਦਾਂ ਜੇ ਸਰਕੂਲਰ ਮੋਸ਼ਨ ਪੜ੍ਹੀਏ ਤਾਂ ਐਂਗਲ ਵਰਡ ਜਿਹੜਾ ਵਾ ਉਹਨੂੰ ਹਟਾ ਕੇ ਐਂਗੂਲਰ ਡਿਸਪਲੇਸਮੈਂਟ ਜਾਂ ਐਂਗੂਲਰ ਪੋਜੀਸ਼ਨ ਬੋਲਦੇ ਹਾਂ। ਜਦੋਂ ਅਸੀਂ ਸਿੰਪਲ ਹਾਰਮੋਨਿਕ ਮੋਸ਼ਨ ਪੜ੍ਹਦੇ ਹਾਂ ਪਲੱਸ ਵਨ 'ਚ, ਜਾਂ ਹੁਣ ਆਲਟਰਨੇਟਿੰਗ ਕਰੰਟ ਜਾਂ ਆਲਟਰਨੇਟਿੰਗ ਵੋਲਟੇਜ ਬਾਰੇ ਪੜ੍ਹ ਰਹੇ ਹਾਂ, ਤਾਂ ਫਿਰ ਅਸੀਂ ਉੱਥੇ ਐਂਗਲ ਨੂੰ ਐਂਗਲ ਨਹੀਂ ਬੋਲਦੇ, ਫੇਜ਼ ਬੋਲਦੇ ਹਾਂ, ਫੇਜ਼ ਪੀ ਐਚ ਏ ਐਸ ਏ। ਤੋ ਆ ਜਿਹੜੀ ਟਰਮ ਹੈ ਪੂਰੇ ਸਾਈਨ ਦੇ ਵਿੱਚ ਆ ਜਿਹੜੀ ਵੈਲਿਊ ਹੈ ਇਹਨੂੰ ਅਸੀਂ ਕੀ ਕਹਿਣਾ, ਫੇਜ਼। ਫੇਜ਼ ਬੇਸਿਕਲੀ ਕੀ ਹੋ ਗਿਆ, ਇੱਕ ਤਰ੍ਹਾਂ ਦਾ ਕਹਿ ਲਓ ਵੀ ਟਾਈਮ ਡਿਪੈਂਡੈਂਟ ਐਂਗਲ ਹੈ, ਉਹ ਐਂਗਲ ਜਿਹਦੀ ਵੈਲਿਊ ਟਾਈਮ ਦੇ ਨਾਲ ਬਦਲ ਰਹੀ ਹੈ, ਉਹਨੂੰ ਇੱਦਾਂ ਸਮਝ ਲਓ। ਔਰ ਇਹ ਜਿਹੜਾ ਫੇਜ਼ ਲਿਖਿਆ ਨਾ ਆਪਾਂ ਇੱਥੇ ਇਸ ਵਕਤ ਓਮੇਗਾ ਟੀ, ਇਹਦੀ ਕੰਪਲੀਟ ਵੈਲਿਊ ਇਹਦੇ ਨਾਲ ਅੱਗੇ ਲੱਗੇ ਸਾਈਨ ਕੋਸ ਤੋਂ ਪਤਾ ਲੱਗਣੀ ਹੈ। ਜਿੱਦਾਂ ਹੁਣ ਦੇਖਿਓ ਮੈਂ ਦੱਸਦਾ ਸਮਝਾਉਣਾ ਗੱਲ, ਤਾਂ ਗੱਲ ਬੜੀ ਜ਼ਰੂਰੀ ਹੈ ਤੁਹਾਡੇ ਲਈ। ਹੁਣ ਸਪੋਜ਼ ਕਰੋ ਮੇਰੇ ਸਾਹਮਣੇ ਲਿਖਿਆ ਹੋਏ ਕੋਸ 90 ਡਿਗਰੀ ਤੇ ਇੱਕ ਲਿਖਿਆ ਹੋਏ ਸਾਈਨ 90 ਡਿਗਰੀ, ਹੈ ਨਾ। ਤੋ ਜਿੱਦਾਂ ਤਾਂ ਮੈਂ ਗੱਲ ਸਮਝਾ ਰਿਹਾ ਸਟਾਰਟ ਤੋਂ ਵੀ ਜਿਹੜਾ ਐਂਗਲ ਹੈ ਕੋਸ ਦਾ ਜਾਂ ਸਾਈਨ ਦਾ ਉਹ ਫੇਜ਼ ਹੈ, ਤਾਂ ਉਸ ਹਿਸਾਬ ਨਾਲ ਆ ਹੈ 90 ਡਿਗਰੀ ਫੇਜ਼ ਔਰ ਆ ਵੀ, ਤਾਂ ਦੋਨਾਂ ਦਾ ਫੇਜ਼ ਸੇਮ ਹੈ, ਇੱਦਾਂ ਹੀ ਲੱਗਣ ਡਿਆ ਤੇ ਫੇਜ਼ ਡਿਫਰੈਂਸ ਜ਼ੀਰੋ ਹੈ। ਪਰ ਹੁਣ
ਜਦੋਂ ਅਸੀਂ ਗੱਲ ਯਾਦ ਰੱਖਣੀ ਹੈ ਉਹ ਇਹ ਪੁੱਤ, ਜਦੋਂ ਨਾ ਤੁਸੀਂ ਕੋਸ ਏ ਪਲੱਸ ਬੀ ਨੂੰ ਲਿਖਦੇ ਹੈ ਨਾ, ਤਾਂ ਅਗਰ ਉਹ ਹੈ ਕੋਸ ਏ ਪਲੱਸ ਬੀ ਤਾਂ ਕੋਸ ਏ ਕੋਸ ਬੀ ਮਾਈਨਸ ਸਾਈਨ ਏ ਸਾਈਨ ਬੀ ਐਕਸਪੈਂਸ਼ਨ ਹੁੰਦੀ ਹੈ। ਠੀਕ ਹੈ, ਅੱਛਾ ਹੁਣ ਆ ਜਾਓ, ਜਿਹੜਾ ਕੋਸ ਹੈ ਉਹਨੂੰ ਆਪਾਂ 90 ਡਿਗਰੀ ਲਿਖਣਾ, ਕੋਸ 90 ਡਿਗਰੀ ਨੂੰ ਆਪਾਂ ਕੋਸ 90 ਪਲੱਸ ਜ਼ੀਰੋ ਲਿਖ ਸਕਦੇ ਹਾਂ, ਹੈ ਨਾ। ਇਹਦਾ ਮਤਲਬ ਇਹਦੇ ਹਿਸਾਬ ਨਾਲ ਏ 90 ਬਣ ਗਿਆ, ਬੀ 0 ਬਣ ਗਿਆ, ਇੱਦਾਂ ਹੀ ਬਣਿਆ। ਕੀ ਕਰ ਸਕਦੇ ਹਾਂ ਇਹਨੂੰ, ਕੋਸ ਨਾਈਨਟੀ ਕੋਸ 0 ਮਾਈਨਸ ਸਾਈਨ 90 ਸਾਈਨ 0, ਕੁਛ ਇੱਦਾਂ ਹੀ ਆ ਗਿਆ, ਹੈ ਨਾ। ਇਦਾਂ ਬਣ ਗਿਆ ਸਾਡੇ। ਅੱਛਾ, ਜੇ ਇੱਥੇ ਥੀਟਾ ਹੁੰਦਾ ਔਰ ਆ ਵੀ ਥੀਟਾ ਹੋਵੇ ਤਾਂ ਪਹਿਲੀ ਨਜ਼ਰ ਚ ਕੋਈ ਪੁੱਛੇ ਵੀ ਉੱਪਰ ਵਾਲੇ ਦਾ ਫੇਸ ਕਿੰਨਾ, ਤੁਸੀਂ ਕਹਿਣਾ ਥੀਟਾ, ਨੀਚੇ ਵਾਲੇ ਦਾ ਥੀਟਾ, ਇੱਦਾਂ ਕਹਿ ਦੇਣਾ। ਪਰ ਜੇ ਆਪਾਂ ਇੱਧਰ ਆ ਜਾਈਏ ਤਾਂ ਕੋਸ ਥੀਟਾ ਜਨਰਲ ਹੋ ਗਿਆ ਹੈ ਨਾ ਸਾਡੇ ਕੋਲ। ਅੱਛਾ ਹੁਣ ਆ ਜਾਓ ਇੱਧਰ, ਇਹਨੂੰ ਵੀ 90 ਕਰ ਦਿੰਦੇ, ਇਹਨੂੰ ਵੀ 90 ਕਰ। ਹੁਣ ਇਹਨੂੰ ਕਿੱਦਾਂ ਲਿਖ ਸਕਦੇ ਤੂੰ ਆਪਾਂ, ਕਿੰਨਾ ਫੇਸ
थीटा सेम लगता ना, पर तुहानू याद है साइन माइनस थीटा नूं की लिखते हैं आपां, माइनस साइन थीटा। इहदा मतलब आ थीटा और आ थीटा देख के नहीं कहना कि इहदा दोनों का फेस सेम है, ना सेम नहीं है। एक्चुअली इहदे अगे कल्ला साइन लगा, इहदे अगे माइनस साइन लगा, तो माइनस साइन नूं आपां पूरा साइन बना लिए निकल लिए ना। आ ਇਹਦਾ ਮਤਲਬ ਇਹਦਾ ਫੇਸ ਕੀ ਹੈ, ਇਹਦਾ ਦੋਨਾਂ ਦਾ ਫੇਸ ਸੇਮ ਨਹੀਂ ਹੈ। ਮਤਲਬ ਜਦੋਂ ਅਸੀਂ ਫੇਸ ਕੰਪੇਅਰ ਕਰਨੇ ਆ ਤਾਂ ਅੱਗੇ ਜੋ ਟਰਮ ਹੈ ਉਹ ਦੋਨਾਂ ਦੇ ਸੇਮ ਹੋਣੀ ਚਾਹੀਦੀ, ਜਾਂ ਦੋਨਾਂ ਦੇ ਅੱਗੇ ਸਾਈਨ ਹੋਏ, ਜਾਂ ਦੋਨਾਂ ਦੇ ਅੱਗੇ ਕੋਸ ਹੋਏ, ਜੇ ਜਾਂ ਦੋਨਾਂ ਦੇ ਅੱਗੇ ਮਾਈਨਸ ਸਾਈਨ ਹੋਏ ਤਾਂ ਮਾਈਨਸ ਸਾਈਨ ਹੀ ਹੋਏ, ਜੇ ਪਲੱਸ ਸਾਈਨ ਹੈ ਤਾਂ ਪਲੱਸ ਹੋਏ। ਇਹ ਨਹੀਂ ਹੈ ਵੀ ਆਪਾਂ ਦੇਈਏ ਵੀ ਆ ਸਾਈਨ ਥੀਟਾ ਵਾ ਇਹ ਮਾਈਨਸ ਸਾਈਨ ਥੀਟਾ, ਵੀ ਅਸੀਂ ਸਿਰਫ ਐਂਗਲ ਨੂੰ ਦੇਖ ਕੇ ਕਹੀਏ ਵੀ ਫੇਸ ਬਰਾਬਰ ਹੈ। ਤਾਂ ਫੇਸ ਨੂੰ ਪੂਰਾ ਕਰਨ ਦੇ ਲਈ ਕੀ ਕਰਨਾ ਪੈਣਾ ਸਾਨੂੰ, ਜੋ ਉਸ ਦੇ ਅੱਗੇ ਲਿਖਿਆ ਐਂਗਲ ਦੇ ਅੱਗੇ ਟਰਮ ਹੈ ਸਾਈਨ ਹੈ ਜਾਂ ਮਾਈਨਸ ਸਾਈਨ ਹੈ ਉਹ ਬਰਾਬਰ ਕਰਨਾ ਪੈਣਾ, ਜਾਂ ਦੋਨਾਂ ਨੂੰ ਸਾਈਨ ਕਰੋ ਜਾਂ ਦੋਨਾਂ ਨੂੰ ਮਾਈਨਸ ਸਾਈਨ ਕਰੋ। ਤਾਂ ਇੱਦਾਂ ਸੋਚ ਕੇ ਇੱਦਾਂ ਵਿਚਾਰ ਕੇ ਫਿਰ ਕੰਪੈਰੀਜ਼ਨ ਕਰੋ। ਤੋ ਹੁਣ ਇਹਨਾਂ ਦੋਨਾਂ ਦਾ ਫੇਸ ਚੈੱਕ ਕਰੋ, ਇਹਨਾਂ ਸੇਮ ਹੈ ਨਾ। ਜਦੋਂ ਦੋਨਾਂ ਦਾ ਕੰਪੈਰੀਜ਼ਨ ਕਰਨਾ ਤਾਂ ਇਹਦੇ ਅੱਗੇ ਸਾਈਨ ਲੱਗਾ, ਇਹਦੇ ਅੱਗੇ ਕੋਸ ਲੱਗਾ। ਹੁਣ ਇਹਨੂੰ ਆਪਾਂ ਸਾਈਨ 90 ਪਲੱਸ ਥੀਟਾ ਲਿਖ ਸਕਦੇ ਹਾਂ। ਤੁਸੀਂ ਕਹੋਗੇ ਵੀ ਇਹ ਕਿੱਦਾਂ ਹੋ ਗਿਆ, ਇੱਧਰ ਦੇਖੋ। ਹੁਣ ਅਗਰ ਮੈਂ ਸਾਈਨ 90 ਪਲੱਸ ਥੀਟਾ ਦੀ ਇਹਦੇ ਹਿਸਾਬ ਨਾਲ ਐਕਸਪੈਂਸ਼ਨ ਕਰਾਂ ਤਾਂ ਸਾਈਨ 90 ਕੋਸ ਥੀਟਾ ਪਲੱਸ ਕੋਸ 90 ਸਾਈਨ ਥੀਟਾ, ਆ 1 ਹੈ ਆ ਕੋਸ ਥੀਟਾ,
ਇਹਨਾਂ ਦੋਨਾਂ ਦਾ ਫੇਸ ਕੰਪੇਅਰ ਕਰਨਾ ਤਾਂ ਕੀ ਕਰਨਾ ਪੈਣਾ, ਜੇ ਇੱਥੇ ਸਾਈਨ ਹੈ ਤਾਂ ਇਹਨੂੰ ਵੀ ਸਾਈਨ ਬਣਾਓ, ਜਾਂ ਜੇ ਇੱਥੇ ਕੋਸ ਹੈ ਤਾਂ ਇਹਨੂੰ ਵੀ ਕੋਸ ਬਣਾਓ। ਆਪਾਂ ਕੀ ਕੀਤਾ, ਕੋਸ ਨੂੰ ਸਾਈਨ ਬਣਾ ਲਿਆ, ਪਰ ਜਦੋਂ ਕੋਸ ਥੀਟਾ ਨੂੰ ਸਾਈਨ ਦੀ ਟਰਮ ਚ ਕਨਵਰਟ ਕੀਤਾ, ਉਹ ਥੀਟਾ ਨਹੀਂ ਹੈ, 90 ਪਲੱਸ ਥੀਟਾ ਹੈ। ਇਹਦਾ ਮਤਲਬ ਹੁਣ ਇਹਨਾਂ ਦਾ ਕੰਪੈਰੀਜ਼ਨ ਹੋਣਾ, ਕਿਉਂਕਿ ਕਿੰਨਾ ਨਾ ਫੇਸ ਡਿਫਰੈਂਸ 90 ਡਿਗਰੀ ਹੁਣ ਬਰਾਬਰ ਨਹੀਂ ਹੈ, ਸਮਝ ਆਈ ਗੱਲ। ਤੋ ਜਦੋਂ ਆਪਾਂ ਫੇਸ ਡਿਫਰੈਂਸ ਕੰਪੇਅਰ ਕਰਨਾ ਤਾਂ ਉਸ ਵਕਤ ਇਕੱਲਾ ਸਾਈਨ ਤੇ ਕੋਸ ਦੇ ਐਂਗਲ ਤੇ ਨਿਗਾਹ ਨਹੀਂ ਰੱਖਣੀ, ਉਹਦੇ ਅੱਗੇ ਲਿਖੀ ਟਰਮ ਤੇ ਵੀ ਦੇਖਣਾ, ਉਹ ਕੰਪੈਰੀਜ਼ਨ ਚ ਦੋਨੋਂ ਬਰਾਬਰ ਹੋਣੀਆਂ ਚਾਹੀਦੀਆਂ। ਠੀਕ ਹੈ, ਗੱਲ ਬੜੀ ਸਿੱਧੀ ਹੈ ਯਾਰ, ਕੰਪੈਰੀਜ਼ਨ। ਕੰਪੈਰੀਜ਼ਨ ਦਾ ਮਤਲਬ ਸਮਝਦੇ ਹਾਂ, ਸੇਮ ਕੰਡੀਸ਼ਨਸ ਹੁੰਦੀਆਂ। ਜਿੱਦਾਂ ਰੇਸ ਹੀ ਲਾਣੀ ਵੀ ਦੇਖੀਏ ਵੀ ਕੌਣ ਤੇਜ ਦੌੜਦਾ ਵਾ, ਕੰਪੈਰੀਜ਼ਨ ਹੀ ਹੋ ਰਿਹਾ ਨਾ ਆਪਸ ਚ, ਕੌਣ ਤੇਜ ਦੌੜਦਾ ਰੇਸ ਲੱਗਣ ਲੱਗੀ। ਹੁਣ ਜੇ ਰੇਸ ਲੱਗਣ ਲੱਗੀ ਹੈ ਦੌੜਨ ਵਾਲੀ, ਤਾਂ ਇਹ ਥੋੜ੍ਹੀ ਹੈ ਵੀ ਇੱਕ ਬੰਦਾ ਮੋਟਰਸਾਈਕਲ ਲਿਆਵੇ ਨਾਲ ਵੀ ਮੈਂ ਮੋਟਰਸਾਈਕਲ 'ਤੇ ਦੌੜਨਾ, ਰੇਸ ਸਾਰਿਆਂ ਨੂੰ ਦੌੜਨਾ ਹੀ ਪੈਣਾ ਲੱਤਾਂ ਨਾਲ। ਅਤੇ ਜੇ ਮੋਟਰਸਾਈਕਲ ਦੀ ਰੇਸ ਹੈ ਤਾਂ ਇੱਦਾਂ ਥੋੜ੍ਹੀ ਹੈ ਵੀ ਕੋਈ ਬੰਦਾ ਨਾਲ ਇੱਕ ਫਰਾਰੀ ਲਿਆ ਕੇ ਖੜੀ ਕਰ ਦੇ, ਮੈਂ ਇੱਥੇ ਰੇਸ ਲਾਣੀ ਹੈ ਨਾ। ਉਹ ਬਰਾਬਰ ਮੋਟਰਸਾਈਕਲਾਂ ਦੀ ਰੇਸ 'ਤੇ ਮੋਟਰਸਾਈਕਲ ਯੂਜ਼ ਹੋਣੇ, ਕਾਰ ਦੀ ਹੈ ਤਾਂ ਕਾਰ ਹੋਣੀ, ਅਤੇ ਜੇ ਪੈਦਲ ਰੇਸ ਵਾਲੀ ਹੈ ਲੱਤਾਂ ਵਾਲੀ ਹੈ ਲੱਤਾਂ ਹੀ। ਤੋ ਤਾਂ ਕੰਪੈਰੀਜ਼ਨ ਹੁੰਦਾ ਉੱਥੇ, ਧਿਆਨ ਰੱਖਿਆ ਕਰੋ। ਅੱਛਾ, ਹੁਣ ਆਪਾਂ ਇੱਥੇ ਗੱਲ ਕੀ ਸਮਝੀ ਹੈ ਕਿ ਆਹ ਜਿਹੜੀ ਟਰਮ ਹੈ ਓਮੇਗਾ, ਇਹ ਆਲਟਰਨੇਟਿੰਗ ਕਰੰਟ ਜਾਂ ਆਲਟਰਨੇਟਿੰਗ EMF ਦੀ ਕੀ ਹੈ, ਐਂਗੂਲਰ ਫ੍ਰੀਕੁਐਂਸੀ, ਔਰ ਇਹਦਾ ਸੰਬੰਧ ਫ੍ਰੀਕੁਐਂਸੀ ਨਾਲ ਇੱਦਾਂ ਆ, ਹੈ ਨਾ। ਇਹ ਆਪਾਂ ਆਲਰੇਡੀ ਕੀਤੀਆਂ ਹੋਈਆਂ ਗੱਲਾਂ, ਦੁਬਾਰਾ ਮੈਂ ਰਿਵਾਈਜ਼ ਕਰਾ ਰਿਹਾ। ਔਰ ਇਹ ਗੱਲ ਯਾਦ ਰੱਖਣੀ ਹੈ ਕਿ ਆਲਟਰਨੇਟਿੰਗ ਕਰੰਟ ਜਾਂ ਆਲਟਰਨੇਟਿੰਗ EMF ਦੀ ਇੰਸਟੈਂਟੇਨੀਅਸ ਵੈਲਿਊ ਲਗਾਤਾਰ ਬਦਲਦੀ ਜਾਂਦੀ ਹੈ, ਵੇਰੀਏਬਲ ਹੁੰਦੀ ਹੈ, ਬਟ ਉਹਦੀ ਪੀਕ ਵੈਲਿਊ ਅਤੇ ਉਹਦੀ ਫ੍ਰੀਕੁਐਂਸੀ, ਉਹਦੀ ਐਂਗੂਲਰ ਫ੍ਰੀਕੁਐਂਸੀ, ਉਹਦਾ ਟਾਈਮ ਪੀਰੀਅਡ ਫਿਕਸ ਹੁੰਦਾ, ਕੌਂਸਟੈਂਟ ਹੁੰਦਾ। ਇਹ ਪਹਿਲਾਂ ਵੀ ਆਲਰੇਡੀ ਨੋਟ ਕੀਤੀਆਂ। ਹੁਣ ਆਓ ਅੱਗੇ ਚੱਲਦੇ ਹਾਂ, ਵੱਧਦੇ ਹਾਂ। ਫੇਸ ਫੇਸ ਡਿਫਰੈਂਸ ਕਿੱਦਾਂ ਕੱਢਣਾ ਥੋੜ੍ਹਾ ਆਈਡੀਆ ਹੋਇਆ। ਹੁਣ ਦੇਖਿਓ, ਜਦੋਂ ਤੁਸੀਂ ਕਹਿੰਦੇ ਆ ਮੀਨ ਔਰ ਐਵਰੇਜ ਵੈਲਿਊ ਆਫ ਆਲਟਰਨੇਟਿੰਗ ਕਰੰਟ,
सर्कुलेटिंग करंट है आई नॉट साइन ओमेगा टी दे फॉर्म्स लिख लिया कि करंट दी आर है इंस्टेंटेनियस वैल्यू ते आर है पीक वैल्यू आ एंगुलर फ्रीक्वेंसी है तो अल्टरनेटिंग करंट नु लिखन दा तरीका नोट कर लिया अपन हुन बेटा जेड़ा इंस्टेंटेनियस करंट हुंदा ना वो हुंदा वा रेट ऑफ फ्लो ऑफ चार्ज रेट ऑफ फ्लो ऑफ चार्ज नु कहंदे आ इंस्टेंटेनियस करंट क्योंकि जो कहने करंट इज डिफाइंड एज रेट ऑफ फ्लो ऑफ चार्ज तो वो मतलब हुंदा इंस्टेंटेनियस करंट ते एक हुंदा एवरेज करंट मीन वैल्यू एवरेज वैल्यू करंट जेड़ा एवरेज करंट हुंदा वा आई मीन या आई एवरेज वो की हुंदी है कि करंट जदों एक वायर चो लंघ रहा तो एक्चुअली करंट लंघन का मतलब की हुंदा वी उस वायर च फ्री चार्जेस मूव कर रहे तो असी वायर दे अंदर एक पॉइंट क्रॉस सेक्शन जिसको कह देने हैं वो सिलेक्ट कर लेने हैं है ना वो जिहड़ा क्रॉस सेक्शन सिलेक्ट किया तो असी देखते हैं भी किन्ने टाइम च किन्ना चार्ज ये चो लंघ के गया तो एवरेज करंट कितना नोट होना उस गिवन क्रॉस सेक्शन च कितना चार्ज लंघिया और उस चार्ज नु लंघन लई कितना टाइम लगा ठीक है अच्छा हुण इधर आओ हुण अगर असी टाइम टेकन ले रहे हैं स्मॉल टी तो इहदा मतलब क्यू की है स्मॉल टी टाइम के दौरान गिवन पॉइंट तो जिन्ना चार्ज लग के गया वो है चार्ज हुन देखो हुन चार्ज के दे बराबर हुए इधर वाला हम लगे हैं क्योंकि इंस्टेंटेनियस करंट के दे बराबर हुंदा हमेशा रेट ऑफ फ्लो ऑफ चार्ज मतलब मैथमेटिकली डी क्यू बाय डी टी है ना इसका मतलब इंस्टेंटेनियस करंट पता की दसता भाई इंस्टेंटेनियस करंट दसता कि हुन डी टी टाइम च विच गिवन पॉइंट पे कितना चार्ज लग गया डी क्यू सिर्फ डी क्यू हुन डी क्यू की वैल्यू इसके अकॉर्डिंगली लिख सकते हैं आई डी टी ਇਹਦਾ ਮਤਲਬ ਜੇ ਹੁਣ ਗੱਲ ਨੂੰ ਸਮਝਣਾ ਸ਼ੁਰੂ ਕਰੋ ਜੇ ਅਸੀਂ ਚਾਰਜ ਕੱਢਣਾ ਹੋਏ ਡੀ ਟੀ ਟਾਈਮ ਦਾ ਵੀ ਡੀ ਟੀ ਟਾਈਮ 'ਚ ਕਿੰਨਾ ਚਾਰਜ ਫਲੋ ਕੀਤਾ ਸੀ ਕੀ ਕਰਦੇ ਹਾਂ ਆਈ ਡੀ ਟੀ ਵੀ ਡੀ ਟੀ ਉਸ ਟਾਈਮ ਨੂੰ ਇੰਸਟੈਂਟੇਨੀਅਸ ਕਰੰਟ ਨਾਲ ਮਲਟੀਪਲਾਈ ਕਰਦੇ ਪਰ ਆਪਾਂ ਕੀ ਕੱਢਣਾ ਡੀ ਟੀ ਟਾਈਮ ਦਾ ਚਾਰਜ ਨਹੀਂ ਕੱਢਣਾ ਅਸੀਂ ਟੀ ਟਾਈਮ ਦਾ ਚਾਰਜ ਕੱਢਣਾ ਉਹ ਕਿੱਦਾਂ ਨਿਕਲਣਾ ਆਰੰਭ ਕੀ ਕਰਨਾ ਪੈਣਾ ਇਹਨਾਂ ਨੂੰ ਇੰਟੀਗ੍ਰੇਟ ਕਰਨਾ ਪੈਣਾ
ਇੰਟੀਗ੍ਰੇਟ ਕਰਨਾ ਪੈਣਾ। ਜਦੋਂ ਅਸੀਂ ਇਹਨਾਂ ਨੂੰ ਇੰਟੀਗ੍ਰੇਟ ਕਰਨਾ ਤਾਂ ਇੰਟੀਗ੍ਰੇਸ਼ਨ ਕਰਦੇ ਵਕਤ ਅਸੀਂ ਲਿਮਿਟਸ ਲੈਂਦੇ ਹਾਂ, ਠੀਕ ਹੈ। ਤੋ ਲਿਮਿਟਸ ਦਾ ਮਤਲਬ ਇਹ ਹੈ ਕਿ ਸਪੈਸੀਫਾਈ ਕਰ ਦਿੰਦੇ ਹਾਂ ਵੀ ਅਸੀਂ ਕਿਸ ਹਾਲਾਤ ਦੇ ਵਿੱਚ ਰਿਜ਼ਲਟ ਕੱਢ ਰਹੇ ਹਾਂ। ਹੁਣ ਸਾਨੂੰ ਚਾਹੀਦਾ ਰਿਜ਼ਲਟ, ਸਾਨੂੰ ਜਿਹੜਾ ਚਾਰਜ ਚਾਹੀਦਾ ਕਿੰਨੇ ਟਾਈਮ ਦਾ ਚਾਹੀਦਾ? ਸਮਾਲ ਟੀ ਟਾਈਮ ਦਾ। ਇਹਦਾ ਮਤਲਬ ਅਸੀਂ ਜਦੋਂ ਸਮਾਲ ਟੀ ਟਾਈਮ ਦਾ ਚਾਰਜ ਕੱਢਣਾ ਤਾਂ ਅਸੀਂ ਜਦੋਂ ਇੰਟੀਗ੍ਰੇਟ ਕਰਨਾ ਤਾਂ ਅਸੀਂ ਇਸ ਰਾਈਟ ਸਾਈਡ ਨੂੰ ਕਿੰਨੇ ਟਾਈਮ ਦੇ ਨਾਲ ਇੰਟੀਗ੍ਰੇਟ ਕਰਨਾ? ਜ਼ੀਰੋ ਤੋਂ ਲੈ ਕੇ ਟੀ। ਸੋ ਇਹਦਾ ਮਤਲਬ ਕਿਉਂ ਆ ਜਾਣਾ ਆਈ ਡੀ ਟੀ ਜ਼ੀਰੋ ਟੂ ਟੀ। ਕਿਊ ਨੂੰ ਕੱਢਣ ਦਾ ਤਰੀਕਾ ਕੀ ਆ ਗਿਆ? ਆਈ ਡੀ ਟੀ ਜ਼ੀਰੋ ਟੂ ਟੀ ਓਵਰ ਟੀ। ਤੋ ਜਦੋਂ ਵੀ ਜਨਰਲੀ ਤੁਸੀਂ ਮੀਨ ਜਾਂ ਐਵਰੇਜ ਕਰੰਟ ਕੱਢਣਾ ਤਾਂ ਤੁਸੀਂ ਕਿੱਦਾਂ ਕੱਢਣਾ? ਆਈ ਡੀ ਟੀ ਨੂੰ ਇੰਟੀਗ੍ਰੇਟ ਕਰੋ, ਲਿਮਿਟਸ ਕੀ ਲੈਣੀ ਆ? ਜ਼ੀਰੋ ਟੂ ਟੀ। ਕਿਉਂ? ਕਿਉਂਕਿ ਅਸੀਂ ਐਵਰੇਜ ਕਰੰਟ ਕੱਢਣਾ ਵਾ ਜ਼ੀਰੋ ਤੋਂ ਲੈ ਕੇ ਟੀ ਟਾਈਮ ਦੇ ਵਿੱਚ, ਤੇ ਉਸ ਆਈ ਡੀ ਟੀ ਨੂੰ ਇੰਟੀਗ੍ਰੇਟ ਕਰਨਾ ਜਦੋਂ ਜ਼ੀਰੋ ਤੋਂ ਟੀ ਨਾਲ, ਤਾਂ ਕਿੰਨੇ ਟਾਈਮ ਦਾ ਡਿਵਾਈਡ ਕਰਨਾ? ਟੀ ਟਾਈਮ ਦਾ, ਠੀਕ ਹੈ। ਇਹ ਰਿਜ਼ਲਟ ਹੈ ਸਾਡਾ। ਹੁਣ ਆ ਜਾਓ ਆਪਾਂ ਇੱਧਰ ਆਈਏ ਮੇਨ ਆਰਟੀਕਲ ਤੇ। ਪਹਿਲਾਂ ਇੱਕ ਵਾਰ ਨੋਟ ਕਰੋ, ਸਾਡਾ ਜਿਹੜਾ ਕੇਸ ਹੈ ਉਹਦੇ ਚ, ਕਿਉਂਕਿ ਅਸੀਂ ਆਲਟਰਨੇਟਿਵ ਕਰੰਟ ਦੀ ਗੱਲ ਕਰ ਰਹੇ ਹਾਂ, ਉਹ ਵੀ ਆ ਵਾਲੇ ਦੀ, ਆ ਸ਼ੇਪ ਹੈ। ਤੋ ਆ ਜ਼ੀਰੋ ਟਾਈਮ ਹੈ ਔਰ ਇਹ ਪੋਜ਼ਿਟਿਵ ਹਾਫ ਸਾਈਕਲ ਹੈ। ਪੋਜ਼ਿਟਿਵ ਹਾਫ ਸਾਈਕਲ ਕਿੰਨੇ ਟਾਈਮ ਚ ਕੰਪਲੀਟ ਹੁੰਦਾ? ਜੇ ਯਾਦ ਹੋਏ ਤਾਂ ਆ ਵਾਲਾ ਟਾਈਮ ਹੁੰਦਾ ਟੀ ਬਾਈ ਟੂ, ਔਰ ਆ ਵੀ ਟਾਈਮ ਔਰ ਆ ਟਾਈਮ ਟੀ ਬਣ ਗਿਆ ਨਾ। ਹੁਣ ਅਗਰ ਅਸੀਂ ਆਲਟਰਨੇਟਿੰਗ ਕਰੰਟ ਦੀ ਐਵਰੇਜ ਵੈਲਿਊ ਕੱਢਣਾ ਚਾਹੁੰਦੇ ਹਾਂ ਕਿੰਨੇ ਟਾਈਮ ਲਈ? ਫੋਰ ਹਾਫ ਸਾਈਕਲ, ਮਤਲਬ ਅੱਧੇ ਸਾਈਕਲ ਲਈ। ਇਹਦਾ ਮਤਲਬ ਅਸੀਂ ਕਿੰਨੇ ਟਾਈਮ ਲਈ ਕੱਢਣਾ ਚਾਹੁੰਦੇ ਹਾਂ? ਟੀ ਬਾਈ। ਇਹਦਾ ਮਤਲਬ ਫਿਰ ਆਈ ਐਮ ਜਾਂ ਆਈ ਐਵਰੇਜ ਕਿਹਦੇ ਬਰਾਬਰ ਆਏਗੀ? ਜ਼ੀਰੋ ਤੋਂ, ਪਰ ਆਈ ਦੀ ਜਗ੍ਹਾ ਕੀ ਆ ਲਿਖਾਂਗੇ? ਆਈ ਨੋਟ ਸਾਈਨ ਓਮੇਗਾ ਟੀ ਇੰਟੂ ਡੀ ਟੀ, ਤੇ ਨੀਚੇ ਕੀ ਲਿਖਾਂਗੇ? ਸਮਾਲ ਟੀ ਦੀ ਜਗ੍ਹਾ। ਜਦੋਂ ਅਸੀਂ ਇਹਨੂੰ ਸੋਲਵ ਕਰਦੇ ਹਾਂ ਆਹ ਕਾਂਸਟੈਂਟ ਹੈ, ਕਿਉਂਕਿ ਜਦੋਂ ਸਾਨੂੰ ਇੰਟੀਗ੍ਰੇਟ ਕਰਨਾ ਡਿਫਰੈਂਸ਼ੀਏਟ ਕਰਨਾ ਪਤਾ ਹੋਣਾ
by 2 तो 2 ऊपर चला गया तो 80 से फिर भी इंटीग्रेट कर दिया तो साइन थीटा को इंटीग्रेट करिए ना अपनियाना माइनस कॉस थीटा पर क्योंकि ये टाइम के नाल इंटीग्रेशन हो रही है इसका मतलब थीटा के विच ओमेगा टी जा रहा है ना तो टाइम का कोफिशिएंट ओमेगा वो पहले लिखना 0 तो पी बाय ठीक है टू सॉल्व इज इक्वल टू माइनस बाहर आ गया टी आ ओमेगा भी बाहर आ गया अंदर की बचा और ओमेगा टी ठीक है हुन इनू सॉल्व करना है जो असि हां देखो माइनस 2 आई नॉट टी ओमेगा की जगह की लिख सकते हैं 2 पाई बाय टी क्योंकि ओमेगा होता 2 पाई बाय टी लिख लिया कॉस और जो अपर लिमिट पुट करनी है तो ये लिमिट की वैल्यू इतनी आनी ना टी वेरिएबल टी है तो ओमेगा ओमेगा टी बाय 2 मल्टीप्लाई हो गया माइनस कॉस तो इतने 0 आया उन्हें की करता कॉस को 0 कर देंगे अच्छा पार्टी ना टी कटे गए 2 ना 2 कटे गए माइनस आई नॉट बाय पाई आ गया अच्छा और आई की करण है ओमेगा के बराबर होता टी ना टी कॉस पाई 180 डिग्री माइनस 1 ये कॉस 0 1 है आ माइनस माइनस 2 माइनस प्लस 2 मेरा मतलब ये रिजल्ट याद रखना डेरिवेशन का मेरा लगा नहीं सिलेबस है तो देखो
ਸੋ ਕਿਸੇ ਵੀ ਆਲਟਰਨੇਟਿਵ ਕਰੰਟ ਦਾ ਜਿਸ ਕਰੰਟ ਦੀ ਫਾਰਮ ਕਿੱਦਾਂ ਦੀ ਹੈ ਸਾਈਨ ਕਰਵ ਵਰਗੀ, ਤਾਂ ਉਹਦਾ ਐਵਰੇਜ ਵੈਲਿਊ ਜਿਹੜੀ ਹੈ ਕਰੰਟ ਦੀ ਉਹ ਫੁੱਲ ਸਾਈਕਲ ਸੋਰੀ ਹਾਫ ਸਾਈਕਲ ਲਈ ਕਿੰਨੀ ਹੁੰਦੀ ਹੈ? 2 ਆਈ ਨੋਟ ਬਾਏ ਪਾਈ। ਆਈ ਨੋਟ ਕੀ ਹੈ? ਪੀਕ ਵੈਲਿਊ। ਅੱਛਾ, ਇਹ ਆਪਾਂ ਨਾ ਪੋਜ਼ਿਟਿਵ ਹਾਫ ਸਾਈਕਲ ਲਈ ਨਿਕਾਲੀਏ ਬੇਸਿਕਲੀ। ਜੇ ਨੈਗੇਟਿਵ ਹਾਫ ਸਾਈਕਲ ਹੀ ਨਿਕਾਲਦੇ ਤਾਂ ਉਹ ਮਾਈਨਸ ਆ ਜਾਣੀ ਸੀ, -2 ਆਈ ਨੋਟ ਬਾਏ ਪਾਈ। ਠੀਕ ਹੈ, ਤੇ ਫੁੱਲ ਸਾਈਕਲ ਦੀ ਕੀ ਬਣਨੀ ਸੀ? ਪਹਿਲੇ ਹਾਫ ਸਾਈਕਲ ਦੀ ਹੈਗੀ ਹੈ +2 ਆਈ ਨੋਟ ਬਾਏ ਪਾਈ, ਅਗਲੇ ਨੈਗੇਟਿਵ ਹਾਫ ਸਾਈਕਲ ਦੀ ਸੀ -2 ਆਈ ਨੋਟ ਬਾਏ ਪਾਈ, ਤੋ 0 ਹੋ ਗਿਆ। ਹਨਾ, ਉਹ ਆਪਾਂ ਇੱਥੋਂ ਚੈੱਕ ਕਰ ਸਕਦੇ ਹਾਂ। Similarly, for negative half cycle, note karke likh liya, note kar. Similarly for negative half cycle, IM or I average ki honi hai -2 I naught by pi. Te naal phir dobara note karke likho. For full cycle, दूसरी ओर for full cycle ही आनी आई एम और आई 0, पता लगा क्या? क्योंकि हाफ साइकिल ही प्लस है, अगले हाफ ही माइनस है, तो टोटल दोनों को मिला के निकलना हो वो 0 हो जाएगी। तो ਹੁਣ ਬੇਟਾ ਇਹ ਜੋ ਅਸੀਂ ਐਵਰੇਜ ਵੈਲਿਊ ਨਿਕਾਲੀ ਹੈ ਕਿਸੇ ਵੀ ਕਰੰਟ ਦੀ, ਉਹਨੂੰ ਨਿਕਾਲਣ ਦੇ ਲਈ ਆ ਜਿਹੜਾ ਫਾਰਮੂਲਾ ਇਹ ਬੇਸਿਕ ਫਾਰਮੂਲਾ, ਇਹ ਬੇਸਿਕ ਫਾਰਮੂਲਾ ਹਨਾ। ਹੁਣ ਆ ਜਾਓ, ਇਹ ਰਿਜ਼ਲਟ ਹੀ ਯਾਦ ਰੱਖਣਾ ਤੁਸੀਂ। ਹੁਣ ਇੱਕ ਗੱਲ ਹੋਰ ਨੋਟ ਕਰ ਲਿਓ, ਉਹ ਹੈ ਐਵਰੇਜ ਔਰ mean value of alternating voltage. ਓਕੀ ਬਣੋ, ਉਹ ਬਣ ਜਾਏਗੀ ਆਹੀ ਬਣ ਜਾਣੀ ਫੋਰ ਹਾਫ ਸਾਈਕਲ। ਬਸ ਉਹ ਕੀ ਕੀਤਾ, ਜੇ ਕਰੰਟ ਸੀਗਾ ਤਾਂ ਆਈ ਨੋਟ ਹੈ, ਜੇ ਵੋਲਟੇਜ ਹੈ ਤਾਂ ਈ ਨੋਟ ਹੈ, ਜਾਂ ਜ਼ਾਈ ਨੋਟ ਕਰ ਲਓ, ਹੈਨਾ। ਦੇਖੋ, ਤੋ ਕਿਸੇ ਵੀ ਕਰੰਟ ਜਾਂ ਵੋਲਟੇਜ ਦੀ ਐਵਰੇਜ ਵੈਲਿਊ ਜਦੋਂ ਅਸੀਂ ਨਿਕਾਲਨੀ ਹੈ
ਜਦੋਂ ਅਸੀਂ ਉਸ ਆਲਟਰਨੇਟਿੰਗ ਕਰੰਟ ਜਾਂ ਉਸ ਆਲਟਰਨੇਟਿੰਗ ਵੋਲਟੇਜ ਦੀ ਐਵਰੇਜ ਵੈਲਿਊ ਕੱਢਣੀ ਹੈ ਹਾਫ ਸਾਈਕਲ ਲਈ, ਜਿਹਦੇ ਫਾਰਮੂਲਾ ਚ ਸਾਈਨ ਜਾਂ ਕੋਸ ਆ ਰਿਹਾ, ਤਾਂ ਉਹਦਾ ਰਿਜ਼ਲਟ ਕੀ ਨਿਕਲਣਾ? 2i0/pi ਜਾਂ 2 ξ0/pi ਪੀਕ ਵੈਲਿਊ, 2 × peak value / pi ਇਹ ਆਉਂਦਾ। ਅੱਛਾ, ਹੁਣ ਇੱਕ ਵੈਲਿਊ ਲਿਖਣੀ ਹੈ ਤੁਸੀਂ, ਦੇਖੋ ਇਸ ਤੋਂ ਪਹਿਲਾਂ ਆਪਾਂ ਇੱਕ ਟੌਪਿਕ ਪੜ੍ਹਿਆ ਸੀ ਕਰੰਟ ਇਲੈਕਟ੍ਰਿਸਿਟੀ ਯੂਨਿਟ ਨੰਬਰ 2, ਉਹਦੇ ਵਿੱਚ ਅਸੀਂ ਜਿਸ ਕਰੰਟ ਬਾਰੇ ਗੱਲ ਕਰ ਰਹੇ ਸੀ ਜਾਂ ਵੋਲਟੇਜ ਬਾਰੇ, ਉਹ ਸੀਗੀ ਸਟੈਡੀ ਕਰੰਟ, ਸਟੈਡੀ ਵੋਲਟੇਜ, ਹੈਨਾ। ਔਰ ਉਸ ਟੌਪਿਕ ਦੇ ਵਿੱਚ ਲਾਸਟ 'ਤੇ ਜਾ ਕੇ ਅਸੀਂ ਹੀਟਿੰਗ ਇਫੈਕਟ ਆਫ ਕਰੰਟ ਬਾਰੇ ਗੱਲ ਕੀਤੀ। ਇੱਕ ਗੱਲ ਪੱਲੇ ਬੰਨ ਲਓ, ਕਰੰਟ ਚਾਹੇ ਸਟੈਡੀ ਹੈ ਤੇ ਚਾਹੇ ਆਲਟਰਨੇਟਿੰਗ ਹੈ, ਜਦੋਂ ਕਿਸੇ ਰਜਿਸਟਰ 'ਚ ਕਰੰਟ ਨੇ ਫਲੋ ਕਰਨਾ ਵਾ, ਪਾਸ ਕਰਨਾ ਵਾ, ਤਾਂ ਉਸ ਰਜਿਸਟਰ ਦੇ ਅੰਦਰ ਹੀਟ ਪੈਦਾ ਹੋਣੀ ਹੋਣੀ, ਉਸ ਰਜਿਸਟਰ ਨੇ ਗਰਮ ਹੋਣਾ ਹੀ ਹੋਣਾ, ਡਿਊ ਟੂ ਹੀਟਿੰਗ ਇਫੈਕਟ ਆਫ ਕਰੰਟ। ਜੋ ਹੀਟਿੰਗ ਇਫੈਕਟ ਆਫ ਕਰੰਟ ਹੈ, ਦੈਟ ਇਜ ਸ਼ੋਨ ਬਾਏ ਆਲ ਟਾਈਪਸ ਆਫ ਕਰੰਟ, ਲਿਖ ਲਓ ਨੋਟ ਕਰਕੇ, ਹੀਟਿੰਗ ਇਫੈਕਟ ਆਫ ਕਰੰਟ, ਹੀਟਿੰਗ ਇਫੈਕਟ ਆਫ ਕਰੰਟ ਇਜ ਸ਼ੋਨ ਬਾਏ ਆਲ ਕਾਈਂਡਸ ਆਫ ਕਰੰਟਸ, ਬ੍ਰੈਕਟ ਚ ਲਿਖੋ ਵੈਦਰ ਸਟੈਡੀ ਕਰੰਟ ਔਰ ਆਲਟਰਨੇਟਿੰਗ ਕਰੰਟ। ਠੀਕ ਹੈ, ਹੁਣ ਇੱਕ ਗੱਲ ਦਾ ਯਾਦ ਰੱਖਣੀ, ਗੱਲ ਉਹ ਕੀ ਹੈ, ਉਹ ਇਹ ਹੈ ਕਿ ਜਦੋਂ ਕਿਸੇ ਰਜਿਸਟਰ ਦੇ ਵਿੱਚ ਕਰੰਟ ਫਲੋ ਕਰੇ ਤਾਂ ਸਾਨੂੰ ਕਿਹਾ ਜਾਏ ਕਿ ਇਸ ਕਰੰਟ ਨੇ ਜਦੋਂ ਰਜਿਸਟਰ 'ਚੋਂ ਫਲੋ ਕੀਤਾ ਤਾਂ ਕਿੰਨੀ ਹੀਟ ਪੈਦਾ ਹੋਈ, ਇਹਦਾ ਜਵਾਬ ਦੇਣਾ ਪੈ ਜਾਏ, ਹੈਨਾ। ਤਾਂ ਦੇਖੋ ਹੁਣ ਮੰਨ ਲਓ ਟਾਈਮ ਕਿੰਨਾ ਹੋਇਆ, ਮੈਂ ਦੱਸੂ ਆ ਬੇਟਾ ਰਜਿਸਟਰ, ਹੈਨਾ, ਹਾਲੇ ਆਪਾਂ ਨੋਟ ਕਰਕੇ ਲਿਖਣਾ ਰੱਖ। ਇਸ ਰਜਿਸਟਰ 'ਚ ਅਸੀਂ ਕੀ ਨੋਟ ਕੀਤਾ, ਸਟੈਡੀ ਕਰੰਟ ਫਲੋ ਕਰ ਰਿਹਾ, ਮਤਲਬ ਉਹ ਕਰੰਟ ਫਲੋ ਕਰ ਰਿਹਾ ਜਿਸ ਦੀ ਵੈਲਿਊ ਹਰ ਸਮੇਂ ਹਰ ਵਕਤ ਸੇਮ, ਨਾ ਘਟ ਰਹੀ ਹੈ ਨਾ ਵੱਧ ਰਹੀ ਹੈ। ਜਦਕਿ ਜੇ ਇਸੇ ਰਜਿਸਟਰ 'ਚ ਆਲਟਰਨੇਟਿੰਗ ਕਰੰਟ ਫਲੋ ਕਰੇ, ਹੈਨਾ, ਆਲਟਰਨੇਟਿੰਗ ਕਰੰਟ ਦੀ ਵੈਲਿਊ ਹੁਣ ਕੁਛ ਹੋਰ ਹੈ, ਇੰਸਟੈਂਟੇਨੀਅਸ, ਥੋੜ੍ਹੀ ਦੇਰ ਬਾਅਦ ਹੋਰ ਹੈ, ਫਿਰ ਹੋਰ,
डायग्राम च लिखा स्टेडी करंट। अगर थोड़े सामने स्टेडी करंट फ्लो कर रहा है, ठीक है, रेजिस्टेंस, और उस स्टेडी करंट की वैल्यू कैपिटल आई है, पर अगर मैंने कोई कहे हीट प्रोड्यूस्ड इन द रेजिस्टर इन टाइम टी कितनी होएगी, अगर उत्तर मैं टी टाइम के विच रेजिस्टर से हीट कटनी है और मेनू पता करंट की है स्टेडी, तो मैं वो हीट कटन लिए केड़ा फार्मूला लगा देना आई स्क्वायर आर टी आई स्क्वायर आर टी, ठीक है, बेफिक्र हो गए, पर ये फार्मूला कदों लगना स्टेडी करंट हुन। अगर मेरे को कोई कहे भी आ रेजिस्टर और इस रेजिस्टर च करंट फ्लो कर रहा केड़ा अल्टरनेटिंग करंट, और जिस वक्त आप देख रहे हैं उस वक्त अल्टरनेटिंग करंट की वैल्यू है आई की इंस्टेंटेनियस वैल्यू, और ए आई की वैल्यू केड़े हिसाब नाल बदल रही है आई नॉट साइन ओमेगा टी पे डिपेंड कर रही है। ते कोई कभी भी फाइंड हीट प्रोड्यूस्ड इन द रेजिस्टर इन टाइम टी, जे मैं इतने भी इधर लिखता गड़बड़ गलत नहीं लिख सकता, क्यों नहीं लिख सकते, क्योंकि अल्टरनेटिंग करंट की जी आई की वैल्यू है वो हर पल बदल रही है थ्रू आउट सेम नहीं, फिर की किया जाए पुत्र, तो फिर वह जवाब है तो करेक्ट वे की है, तो करेक्ट वे की है, तो अगर आपां हीट प्रोड्यूस्ड इन रेजिस्टर इन टाइम टी कढ़नी है अल्टरनेटिंग करंट करके, तो पहला असी स्मॉल टाइम लिए कढ़नी है स्मॉल हीट, और उस तो बाद असी दोनों साइड को की करते हैं इंटीग्रेट कर,
ਆਲਟਰਨੇਟਿੰਗ ਕਰੰਟ ਦੇ ਕਾਰਨ ਹੀਟ ਜੋ ਪੈਦਾ ਹੋ ਰਹੀ ਹੈ ਉਹਨੂੰ ਕੈਲਕੂਲੇਟ ਕਰਨ ਲਈ ਹਮੇਸ਼ਾ ਕਿਹੜਾ ਫਾਰਮੂਲਾ ਐਪਲੀਕੇਬਲ ਹੈ? ਆਰ ਡੀ ਟੀ ਵਾਲਾ ਇੰਟੀਗ੍ਰੇਸ਼ਨ। ਇਹਦੇ ਚ ਆਈ ਕੀ ਹੈ? ਆਲਟਰਨੇਟਿੰਗ ਕਰੰਟ ਦੀ ਕਿਹੜੀ ਵੈਲਿਊ ਆਈ ਕੀ ਹੈ? ਆਈ ਨੋਟ ਵਰਤਿਆ ਕਿ ਆਈ ਤੋਂ ਆਈ ਕਿਹੜੀ ਵੈਲਿਊ ਵੀ ਕਿਤੇ ਇੰਸਟੈਂਟੇਨੀਅਸ ਸੀ। ਹੀਟ ਕੱਟਣ ਲਈ ਕਿਹੜਾ ਕਰੰਟ ਵਰਤਣਾ ਭਾਰਤੀ ਵਿੱਚ ਕਿਹੜੀ ਵੈਲਿਊ ਵਰਤਣੀ? ਇੰਸਟੈਂਟੇਨੀਅਸ ਪੀਕ ਨਹੀਂ ਵਰਤਣੀ, ਸਮਝ ਗਏ? ਤੋ ਆਈ ਸਕੁਅਰ ਆਰ ਟੀ ਟੀ ਇੰਟੀਗ੍ਰੇਸ਼ਨ ਵਾਲੇ ਫਾਰਮੂਲਾ ਚ ਇੰਸਟੈਂਟੇਨੀਅਸ ਵੈਲਿਊ ਵੀ ਪੁੱਟ ਕਰਨੀ ਹੈ। ਹੁਣ ਇੰਸਟੈਂਟੇਨੀਅਸ ਪੀਕ ਤੇ ਡਿਪੈਂਡ ਕਰਦੀ ਪਰ ਨਾਲ ਸਾਈਨ ਓਮੇਗਾ ਟੀ ਵੀ ਹੈ, ਕੱਲੀ ਆਈ ਨੋਟ ਨਹੀਂ ਹੈ, ਫਰਕ ਹੈ ਦੋ ਚੀਜ਼ਾਂ ਦਾ। ਮਤਲਬ ਜੇ ਇੱਥੇ ਕਹੋ ਵੀ ਮੈਂ ਆਈ ਨੋਟ ਲਿਖ ਕੇ ਆਈ ਨੋਟ ਸਕੇਅਰ ਕਰਕੇ ਆ ਜਾ ਸੋਲਵ, ਗਲਤ ਹੋ ਜਾਣਾ। ਤੋ ਕੀ ਕੇਸ ਹੈ? ਸੋ ਜਦੋਂ ਵੀ ਆਲਟਰਨੇਟਿੰਗ ਕਰੰਟ ਰਜਿਸਟਰ ਚੋ ਪਾਸ ਕਰੇਗਾ ਤਾਂ ਜਿਹੜੀ ਹੀਟ ਪੈਦਾ ਹੋਏਗੀ ਰਜਿਸਟਰ ਚ ਉਸਨੂੰ ਕੈਲਕੂਲੇਟ ਕਰਨ ਦਾ ਬੇਸਿਕ ਫਾਰਮੂਲਾ। ਪਰ ਇਹ ਜਿਹੜਾ ਫਾਰਮੂਲਾ ਵਾ ਇਹਨੂੰ ਸੋਲਵ ਕਰਨ ਦੇ ਲਈ ਜਦੋਂ ਆਪਾਂ ਆਈ ਦੀ ਵੈਲਿਊ ਪੁੱਟ ਕਰਾਂਗੇ ਤਾਂ ਆਈ ਨੋਟ ਸਾਈਨ ਓਮੇਗਾ ਟੀ ਦਾ ਸਕੁਅਰ ਬਣੇਗਾ, ਫਿਰ ਉਹਨੂੰ ਇੰਟੀਗ੍ਰੇਟ ਕਰਾਂਗੇ। ਉਹ ਇੱਕ ਲੰਬਾ ਪ੍ਰੋਸੈਸ ਹੋ ਗਿਆ, ਲੈਂਥੀ ਹੋ ਗਿਆ। ਇਹਦਾ ਮਤਲਬ ਕੁਛ ਇੱਦਾਂ ਦਾ ਸੋਚਿਆ ਜਾਏ ਸ਼ਾਰਟਕਟ ਮਿਲ ਜਾਏ, ਮੀਨਸ ਰਿਜ਼ਲਟ ਮਿਲ ਜਾਏ। ਇਸ ਕਰਕੇ ਇੱਥੇ ਇੱਕ ਨਵੀਂ ਟਰਮ ਕਰੰਟ ਦੇ ਨਾਲ ਜਿਹੜੀ ਜੁੜਨੀ ਹੈ ਨਾ ਉਹ ਕੀ ਹੈ? ਲਿਖੋ ਹੈਡਿੰਗ ਆਰ ਐਮ ਐਸ। ਆਰ ਐਮ ਐਸ ਦਾ ਨਾਮ ਸੁਣਿਆ ਨਾ, ਰੂਟ ਮੀਨ ਸਕੁਅਰ, ਬ੍ਰੈਕਟ ਲਿਖੋ ਆਰ ਐਮ ਐਸ, ਜਿਹਦਾ ਪੂਰਾ ਨਾਮ ਹੈ ਰੂਟ ਮੀਨ ਸਕੁਅਰ, ਔਰ ਵਰਚੁਅਲ ਔਰ ਇਫੈਕਟਿਵ ਵੈਲਿਊ ਆਫ ਆਲਟਰਨੇਟਿੰਗ ਕਰੰਟ। ਆਰ ਐਮ ਐਸ ਇਫੈਕਟਿਵ ਵਰਚੁਅਲ ਵੈਲਿਊ ਆਫ ਆਲਟਰਨੇਟਿੰਗ ਕਰੰਟ, ਜਿਸ ਨੂੰ ਅਸੀਂ ਆਈ ਆਰ ਐਮ ਐਸ, ਆਈ ਵਰਚੁਅਲ, ਆਈ ਇਫੈਕਟਿਵ ਦੇਖ ਸਕਦੇ ਹਾਂ ਸਿੰਪਲਸ। ਇਹ ਵੈਲਿਊ ਇੰਟਰੋਡਿਊਸ ਕੀਤੀ ਗਈ ਤਾਂ ਕਿ ਆਲਟਰਨੇਟਿੰਗ ਕਰੰਟ ਕਰਕੇ ਪੈਦਾ ਹੋਈ ਹੀਟ ਨੂੰ ਕੈਲਕੂਲੇਟ ਕਰਨ ਲਈ ਅਸੀਂ ਇੰਟੀਗ੍ਰੇਸ਼ਨ ਦੀ ਹੈਲਪ ਨਾ ਲਈਏ। ਬਿਨਾਂ ਇੰਟੀਗ੍ਰੇਸ਼ਨ ਵਾਲੇ ਫਾਰਮੂਲਾ ਤੋਂ ਹੀ ਹੀਟ ਕੈਲਕੂਲੇਟ ਕਰ ਸਕੀਏ, ਉਸ ਕਰਕੇ ਅਸੀਂ ਇਹ ਕਰੰਟ ਦੀ ਵੈਲਿਊ ਜੋੜ ਦਿੱਤੀ। ਪਰ ਹੁਣ ਸ਼ਰਤ ਇਹ ਹੈ ਕਿ ਵੈਲਿਊ ਕੱਢਣੀ ਕਿੱਦਾਂ, ਕਿੰਨੀ ਹੋਏਗੀ? ਹੁਣ ਜਿੱਦਾਂ ਆਪਾਂ ਦੇਖਿਆ ਕਿ ਜੇ ਸਾਡੇ ਕੋਲ ਆਲਟਰਨੇਟਿੰਗ ਕਰੰਟ ਹੈ ਤਾਂ ਹਾਫ ਸਾਈਕਲ ਦੇ ਲਈ, ਪੋਜ਼ਿਟਿਵ ਹਾਫ ਸਾਈਕਲ ਲਈ ਉਹਦੀ ਐਵਰੇਜ ਵੈਲਿਊ ਕਿੱਦਾਂ ਕੱਢੀ ਸੀ ਆਪਾਂ, ਕਿੰਨੀ ਕੱਢੀ ਸੀ?
2 i not y phi है ना, नेगेटिव हाफ साइकिल ली माइनस 2 i not y phi ते फुल साइकिल ली जीरो हो गया है ना। हुन उतै ही असि इथे सिखना वा कि ਆਲਟਰਨੇਟਿੰਗ ਕਰੰਟ ਦੀ ਆਰਐਮਐਸ ਵੈਲਿਊ ਜਿਸ ਨੂੰ ਵਰਚੁਅਲ ਵੀ ਤੇ ਇਫੈਕਟਿਵ ਵੀ ਕਹਿੰਦੇ ਆ ਉਹ ਕਿਦਾਂ ਕੱਢਣੀ ਹੈ। ਹੁਣ ਇਸ ਵੈਲਿਊ ਨੂੰ ਕੱਢਣਾ ਪਰਪਸ ਕੀ ਹੈ ਉਹ ਗੱਲ ਸਮਝਾਈ ਹੈ, ਉਹਦਾ ਪਰਪਸ ਇਹ ਹੈ ਉਹਦੇ ਪਿੱਛੇ ਇਸ ਵੈਲਿਊ ਨੂੰ ਕਿ ਜੇ ਅਸੀਂ ਆਲਟਰਨੇਟਿੰਗ ਕਰੰਟ ਦੇ ਕਾਰਨ ਰਜਿਸਟਰ 'ਚ ਪੈਦਾ ਹੋ ਰਹੇ ਹੀਟ ਨੂੰ ਕੱਢਣਾ ਵਾ ਤਾਂ ਜਿਹੜਾ ਇੰਟੀਗ੍ਰੇਸ਼ਨ ਵਾਲਾ ਫਾਰਮੂਲਾ ਵਾ आई स्केयर आर डी टी इंटीग्रेशन ओदे विच सानू अल्टरनेटिंग करंट दी इंस्टेंटेनियस वैल्यू यूज करनी पैंदी है ना। तो वो इंटीग्रेशन तो रिजल्ट आता है टाइम कंज्यूमिंग है। तो अल्टरनेटिंग करंट दे कारण किसी भी रेजिस्टर च पैदा होने वाली हीट नू डायरेक्ट कटन दे लई सानू जिस करंट दी लोड पैंदी है जो वैल्यू पता होनी चाहिए है उस वैल्यू नू असीं कहने आ alternating current the RMS value, effective value, virtual value. समझ गए? तो उस value को पढ़ना कल करना क्या था? आर तो उसका result important और वो दसवें में भी वो कितना helpful होएगी। तो RMS value अगर एक बारी पता लग गई ना सानू alternating current की कटने का तरीका formula ता RMS value कटन तो बाद सानू heat कटन दे ले integration दी load नहीं पैनी, फिर आपका direct I square RT दे वाले concept ना लगा सकते हैं, बस I की ले लेना RMS value लेके RT ना multiply कर, तो वो गल्मों का लगा continue कर, ठीक है।